ਇਹਦੇ ਵਿੱਚ ਹੈਗਾ ਕੀ ਹੈ, ਜਦੋਂ ਇਹ ਗੇਟਵੇ ਮਿਲ ਜਾਂਦਾ ਉਸ ਤੋਂ ਬਾਅਦ ਤੁਹਾਨੂੰ ਇੱਕ ਵਾਈਪ ਹੋਮ ਆਟੋਮੇਸ਼ਨ ਦੇ ਨਾਮ ਦੀ ਐਪਲੀਕੇਸ਼ਨ ਹੈਗੀ ਹੈ, ਜਿੱਦਾਂ ਵਟਸਐਪ ਅਸੀਂ ਚਲਾਉਂਦੇ ਹਾਂ, ਉਹ ਐਪਲੀਕੇਸ਼ਨ ਐਂਡਰੋਇਡ ਦੇ ਉੱਤੇ ਜਾਂ ਆਈਫੋਨ ਦੇ ਉੱਤੇ ਦੋਨਾਂ ਦੇ ਉੱਤੇ ਅਸੀਂ ਡਾਊਨਲੋਡ ਕਰ ਸਕਦੇ ਹਾਂ। ਉਹਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਸਾਡੇ ਕੋਲ ਹੈਗਾ ਵਾ ਜੀ ਵਾਈਫਾਈ ਬੂਸਟਰ। ਵਾਈਫਾਈ ਬੂਸਟਰ ਦੇ ਵਿੱਚ ਕੀ ਹੈ ਕਿ ਘਰਾਂ ਦੇ ਵਿੱਚ ਸਾਡੀ ਵਾਈਫਾਈ ਦੀ ਰੇਂਜ ਬਹੁਤ ਘੱਟ ਹੋ ਜਾਂਦੀ ਹੈ, ਉਸ ਵਾਈਫਾਈ ਬੂਸਟਰ ਨੂੰ ਅਸੀਂ ਵਾਈਫਾਈ ਬੂਸਟਰ ਲਗਾ ਕੇ ਇਹਦੀ ਰੇਂਜ ਵਧਾ ਸਕਦੇ ਹਾਂ। ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਲਾਈਟ ਡਿਮਰ, ਜਿੱਦਾਂ ਅਸੀਂ ਡਿਮਰ ਵੈਸੇ ਯੂਜ ਕਰਦੇ ਹਾਂ, ਉਹਦੇ ਵਾਸਤੇ ਕੀ ਹੈ ਕਿ ਸਾਡੇ ਕੋਲ ਇੱਕ ਡਿਮੇਬਲ ਲਾਈਟ ਚੱਲ ਰਹੀ ਹੈ, ਇਸ ਤਰ੍ਹਾਂ ਬਿਲਕੁਲ ਹੈ ਉੱਪਰ ਡਿਮੇਬਲ ਲਾਈਟ ਲੱਗੀ ਹੋਈ ਹੈ। ਇਹਨੂੰ ਮੈਂ ਇੱਥੋਂ ਆਨ ਆਫ ਕਰ ਸਕਦਾ ਹਾਂ ਆਪਣੀ ਐਪਲੀਕੇਸ਼ਨ ਕੋਲ, ਪਲੱਸ ਇਹਦੀ ਬ੍ਰਾਈਟਨੈਸ ਨੂੰ ਵਧਾ ਸਕਦਾ, ਬਿਲਕੁਲ ਇਹਨੂੰ ਮੈਂ ਇੱਥੇ ਵਧਾ ਸਕਦਾ ਹਾਂ। ਨਹੀਂ ਨਹੀਂ ਕੋਈ ਨਹੀਂ। ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਵਾ ਜੀ ਏ ਸੀ ਬੱਤੀ, ਇਹਦੇ ਵਿੱਚ ਗੀਜ਼ਰ ਚਲਾ ਲਓ, ਓਵਨ ਚਲਾ ਲਓ, ਏ ਸੀ ਚਲਾ ਲਓ। ਮੇਰੇ ਕੋਲ ਏ ਸੀ ਕਨੈਕਟਡ ਹੈਗਾ ਇੱਥੇ, ਦੇਖੋ ਮੈਂ ਇੱਥੋਂ ਏ ਸੀ ਚਲਾਇਆ, ਇੱਥੋਂ ਹੀ ਮੈਂ ਤਾਂ ਟੈਂਪਰੇਚਰ ਸੈੱਟ ਕਰ ਸਕਦਾ ਹਾਂ। ਪਲੱਸ ਇਹਦੇ ਵਿੱਚ ਸ਼ਡਿਊਲਿੰਗ ਹੋ ਜਾਂਦੀ ਹੈ ਵੀ ਤੁਸੀਂ ਮੰਨ ਲਓ 4 ਵਜੇ ਘਰ ਜਾਣਾ ਅਤੇ 4:45 ਵਜੇ ਮੇਰਾ ਏ ਸੀ ਚੱਲ ਪਵੇ, 4:30 ਵਜੇ ਬੰਦ ਹੋ ਜਾਵੇ, ਉਸ ਕਰਕੇ ਤੁਹਾਡਾ ਦਿਨ ਤੁਹਾਡੇ ਜਾਣ ਤੋਂ ਪਹਿਲਾਂ ਠੰਡਾ ਹੋ ਜਾਵੇ, ਇਹ ਚੀਜ਼ ਆ ਗਈ। ਉਸ ਤੋਂ ਬਾਅਦ ਪੱਖੇ ਦੀ ਆਟੋਮੇਸ਼ਨ, ਪੱਖੇ ਦੇ ਟੈਂਪਰੇਚਰ ਸੈਂਸਰ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਜਿੱਦਾਂ ਜਿੱਦਾਂ ਅਸੀਂ ਉੱਥੋਂ ਕਰਾਂਗੇ ਇੱਥੇ ਨਾਲ ਦੀ ਨਾਲ ਹੁੰਦਾ ਰਹੇ। ਫਿਰ ਇਹ ਸਵਿਚਿਸ ਆ ਜਾਂਦੇ ਨੇ, ਸਵਿਚਿਸ ਦੇ ਵਿੱਚ ਸਾਰੀ ਲਾਈਟਿੰਗ, ਸਾਰੀ ਲਾਈਟਿੰਗ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ ਘਰ ਦੀ ਸਾਰੀ ਲਾਈਟਿੰਗ, ਠੀਕ ਹੈ ਜੀ। ਪਲੱਸ ਇਹਦੇ ਵਿੱਚ ਲਾਈਟਿੰਗ ਦੇ ਵਿੱਚ ਤੁਸੀਂ ਸੀਨਸ ਕ੍ਰੀਏਟ ਕਰ ਸਕਦੇ ਹੋ, ਸੀਨ ਜਿੱਦਾਂ ਹੈ ਕਿ ਬੱਚਿਆਂ ਦੇ ਪੜ੍ਹਨ ਵਾਲੇ ਕਮਰੇ 'ਚ ਤੁਹਾਨੂੰ ਜ਼ਿਆਦਾ ਲਾਈਟ ਚਾਹੀਦੀ ਹੁੰਦੀ ਹੈ, ਉਹਦੇ ਵਿੱਚ ਕੀ ਹੈ ਕਿ ਜਿੱਦਾਂ ਸਟੱਡੀ ਰੂਮ ਹੈਗਾ, ਸਟੱਡੀ ਰੂਮ ਦੀ ਅਲੱਗ ਲਾਈਟਿੰਗ ਹੈ, ਸ਼ਾਮ ਨੂੰ ਤੁਹਾਨੂੰ ਅਲੱਗ ਲਾਈਟਿੰਗ ਚਾਹੀਦੀ ਹੈਗੀ ਹੈ, ਉਹਨਾਂ ਨੇ ਪੱਕਾ ਸੇਵ ਕੀਤਾ, ਈਵਨਿੰਗ ਲਾਈਟਾਂ ਬੰਦ ਹੋ ਜਾਂਦੀਆਂ, ਸਿਰਫ ਲਾਈਟ ਸਵੇਰ ਨੂੰ ਓਵਰ ਲਾਈਟਿੰਗ ਹੁੰਦੀ ਹੈ, ਮੈਂ ਸਵੇਰ ਦੇ ਹਿਸਾਬ ਨਾਲ ਲਾਈਟਿੰਗ ਕਰ ਰਿਹਾ, ਉਹ ਜਿੱਦਾਂ ਜਿੱਦਾਂ ਦੀ ਲਾਈਟਿੰਗ ਤੁਹਾਨੂੰ ਚਾਹੀਦੀ ਹੈ ਸਾਰੀ ਸਾਰੀ ਤੁਹਾਨੂੰ। ਦੈਨ ਉਸ ਤੋਂ ਬਾਅਦ ਆਉਂਦਾ ਵਾ ਜੀ ਪੜਦੇ ਆ, ਇਹਦੇ ਵਿੱਚ ਪੜਦੇ ਵੀ ਅਸੀਂ ਆਟੋਮੈਟਿਕ ਕੰਟਰੋਲ ਕਰ ਸਕਦੇ, ਜਿੱਦਾਂ ਮੇਰੇ ਕੋਲ ਇਹ ਕਟਨ ਲੱਗਾ ਹੋਇਆ ਇਹਨੂੰ ਮੈਂ ਕੰਟਰੋਲ ਕਰਨਾ। ਹਾਂ ਮਿਲਣੀ ਹੈ, ਇਹ ਤਾਂ ਪਹਿਲੇ ਐਡਮਿਸ਼ਨ ਮੇ ਹੈ, ਵੀ ਫ੍ਰੀ ਹੋਤੇ ਯਹਾਂ ਸੇ, ਕੱਲ ਪਰਸੋਂ ਮਿਲੇਗਾ, ਕੱਲ ਤੋਂ ਨਹੀਂ। ਬੋਲੋ ਗੰਗਾਨਗਰ